ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਐਪੀਸੋਡ ਜੋ ਹੈ ਉਹ ਲਾਸਟ ਐਪੀਸੋਡ ਦੀ ਹੀ ਕੰਟੀਨਿਊਸ਼ਨ ਹੈ। ਇਸ ਦੇ ਵਿੱਚ ਆਪਾਂ ਸਾਊਥ ਇੰਡੀਅਨ ਡਿਸ਼ਿਜ਼ ਹੀ ਕੁਝ ਬਣਾਉਣ ਜਾ ਰਹੇ ਹਾਂ, ਜਿਸ ਦੇ ਵਿੱਚ ਇਡਲੀ, ਉੱਤਪਮ ਤੇ ਨਾਰੀਅਲ ਦੀ ਚਟਨੀ ਸ਼ਾਮਿਲ ਹੈ। ਆਓ ਆਪਾਂ ਦੇਖਦੇ ਹਾਂ ਇਹਨਾਂ ਨੂੰ ਬਣਾਉਣ ਦਾ ਤਰੀਕਾ ਕੀ ਹੈ। ਕੋਕੋਨਟ ਚਟਨੀ ਬਣਾਉਣ ਦੇ ਲਈ ਸਾਨੂੰ ਚਾਹੀਦਾ 1 ਕੱਪ ਸ਼੍ਰੈਡਡ ਕੋਕੋਨਟ ਜੋ ਫਰੈਸ਼ ਹੈ, ਪਰ ਜੇ ਤੁਹਾਡੇ ਕੋਲ ਫਰੈਸ਼ ਨਹੀਂ ਤਾਂ ਤੁਸੀਂ ਜਿਹੜਾ ਪਾਊਡਰ ਹੁੰਦਾ ਹੈ ਉਹ ਵੀ ਯੂਜ਼ ਕਰ ਸਕਦੇ ਹੋ, ਪਰ ਉਸ ਦੇ ਵਿੱਚ ਥੋੜਾ ਪਾਣੀ ਪਾ ਲਿਓ। ਨਾਲ ਦੇ ਨਾਲ ਸਾਨੂੰ ਚਾਹੀਦਾ ਹੈ ਅੱਧਾ ਚਮਚ ਸਰੋਂ ਦੇ ਦਾਣੇ, 1 ਵੱਡਾ ਚਮਚ ਦਹੀਂ, ਛੋਟਾ ਟੁਕੜਾ ਅਦਰਕ ਦਾ ਤੇ 1 ਹਰੀ ਮਿਰਚ, 2 ਸੁੱਕੀਆਂ ਰੈੱਡ ਚਿਲੀਜ਼, ਸਵਾਦ ਦੇ ਅਨੁਸਾਰ ਨਮਕ, ਨਾਲ ਲਵਾਂਗੇ 2 ਟੀਸਪੂਨ ਵੈਜੀਟੇਬਲ ਆਇਲ ਤੇ 3 ਤੋਂ 4 ਚਾਹੀਦੇ ਨੇ ਸਾਨੂੰ ਕਰੀ ਲੀਵਸ। ਹੁਣ ਅਸੀਂ ਆਪਣਾ ਨਾਰੀਅਲ ਇੱਕ ਜਾਰ ਦੇ ਵਿੱਚ ਕੱਢ ਲੈਂਦੇ ਹਾਂ। ਫਿਰ ਆਪਾਂ ਥੋੜਾ ਜਿਹਾ ਇਸ ਦੇ ਵਿੱਚ ਨਮਕ ਪਾਵਾਂਗੇ। ਨਾਲ ਦੇ ਨਾਲ ਹੀ ਅਸੀਂ ਪਾਵਾਂਗੇ ਅਦਰਕ ਤੇ 1 ਹਰੀ ਮਿਰਚ ਤੇ ਥੋੜਾ ਜਿਹਾ ਪਾਣੀ ਅਸੀਂ ਬਹੁਤ ਜ਼ਿਆਦਾ ਨਹੀਂ ਪਾਵਾਂਗੇ, ਲੋੜ ਦੇ ਅਨੁਸਾਰ ਪਾਵਾਂਗੇ। ਫਿਰ ਅਸੀਂ ਇਸ ਨੂੰ ਬਲੈਂਡਰ ਦੇ ਨਾਲ ਇਹਨੂੰ ਬਲੈਂਡ ਕਰ ਲੈਂਦੇ ਹਾਂ। ਹੁਣ ਅਸੀਂ ਇਸ ਨੂੰ ਬੋਲ 'ਚ ਕੱਢ ਲੈਂਦੇ ਹਾਂ। ਤੇ ਨਾਲ ਹੀ ਅਸੀਂ ਪਾਵਾਂਗੇ 1 ਟੇਬਲ ਸਪੂਨ ਦਹੀਂ, ਜੋ ਕਿ ਇਸ ਨੂੰ ਬਹੁਤ ਵਧੀਆ ਇੱਕ ਚਟਨੀ ਦੀ ਤਰ੍ਹਾਂ ਟੈਕਸਚਰ ਦਿੰਦਾ ਹੈ, ਤੇ ਇਸ ਨੂੰ ਅੱਛੀ ਤਰ੍ਹਾਂ ਮਿਲਾਵਾਂਗੇ। ਹੁਣ ਅਸੀਂ ਤੜਕੇ ਦੀ ਤਿਆਰੀ ਕਰਦੇ ਹਾਂ। ਉਸ ਦੇ ਲਈ ਮੈਂ ਲਿਆ ਹੈ ਵੈਜੀਟੇਬਲ ਆਇਲ, ਤੁਸੀਂ ਕੋਈ ਵੀ ਯੂਜ਼ ਕਰ ਸਕਦੇ ਹੋ। ਨਾਲ ਦੇ ਨਾਲ ਅਸੀਂ ਪਾਵਾਂਗੇ ਥੋੜੇ ਜਿਹੇ ਸਰੋਂ ਦੇ ਦਾਣੇ, ਨਾਲ ਖੜੀਆਂ ਲਾਲ ਮਿਰਚਾਂ, ਤੇ ਵੇਟ ਕਰਾਂਗੇ ਜਦੋਂ ਸਰੋਂ ਦੇ ਦਾਣੇ ਫੁੱਟਣ ਲੱਗ ਜਾਣ, ਤੇ ਨਾਲ ਦੇ ਨਾਲ ਹੀ ਅਸੀਂ ਕਰੀ ਲੀਵਸ ਵੀ ਪਾਵਾਂਗੇ, ਭੁੰਨ ਲਾਂਗੇ ਚੰਗੀ ਤਰ੍ਹਾਂ। ਤੇ ਸਾਡਾ ਹੁਣ ਤੜਕਾ ਬਿਲਕੁਲ ਤਿਆਰ ਹੈ। ਇਸ ਨੂੰ ਆਪਾਂ ਆਪਣੀ ਚਟਨੀ 'ਚ ਪਾਵਾਂਗੇ ਤੇ ਇਹਨੂੰ ਹਿਲਾ ਲਵਾਂਗੇ ਚੰਗੀ ਤਰ੍ਹਾਂ, ਤੇ ਸਾਡੀ ਚਟਨੀ ਪਰੋਸਣ ਲਈ ਬਿਲਕੁਲ ਤਿਆਰ ਹੈ। ਹੁਣ ਅਸੀਂ ਬਣਾਵਾਂਗੇ ਉੱਤਪਮ, ਤੇ ਬੈਟਰ ਉਹੀ ਹੈ ਜੋ ਲਾਸਟ ਵੀਡੀਓ 'ਚ ਤੁਹਾਡੇ ਨਾਲ ਮੈਂ ਸ਼ੇਅਰ ਕੀਤਾ ਹੈ, ਪਰ ਥੋੜਾ ਥਿਕ ਹੈ। ਡੋਸੇ ਦੀ ਤਰ੍ਹਾਂ ਅਸੀਂ ਪਤਲਾ ਨਹੀਂ ਕੀਤਾ। ਨੌਨ ਸਟਿਕ ਤਵਾ ਹੀ ਮੈਂ ਯੂਜ਼ ਕਰ ਰਹੀ ਹਾਂ, ਤੇ ਜ਼ਿਆਦਾ ਸਪਰੈਡ ਨਹੀਂ ਕਰਨਾ, ਇਹਨੂੰ ਥੋੜਾ ਮੋਟਾ ਰੱਖਾਂਗੇ। ਤੇ ਆਪਣੇ ਸਵਾਦ ਦੇ ਅਨੁਸਾਰ ਕੋਈ ਵੀ ਵੈਜੀਟੇਬਲਸ ਆਪਣੀ ਚੋਇਸ ਦੀਆਂ, ਮੈਂ ਜਿੱਦਾਂ ਪਿਆਜ਼ ਪਾ ਰਹੀ ਹਾਂ, ਥੋੜਾ ਟਮਾਟਰ ਪਾ ਰਹੀ ਹਾਂ, ਹਰੀ ਮਿਰਚ ਤੇ ਥੋੜੀ ਸ਼ਿਮਲਾ ਮਿਰਚ, ਤੇ ਤੁਸੀਂ ਚੀਜ਼ ਵੀ ਪਾ ਸਕਦੇ ਹੋ। ਥੋੜਾ ਜਿਹਾ ਆਇਲ ਸਪ੍ਰਿੰਕਲ ਕਰਾਂਗੇ ਸਾਈਡਸ ਦੇ ਉੱਤੇ, ਪਰ ਜ਼ਿਆਦਾ ਨਹੀਂ ਲੋੜ ਹੈ, ਕਿਉਂਕਿ ਜਿਵੇਂ ਮੈਂ ਦੱਸਿਆ ਕਿ ਨੌਨ ਸਟਿਕ ਤਵਾ ਹੈ। ਹੁਣ ਅਸੀਂ ਇਸ ਨੂੰ ਪਲਟਾ ਲਵਾਂਗੇ ਤੇ ਵੈਜੀਟੇਬਲਸ ਨੂੰ ਵੀ ਚੰਗੀ ਤਰ੍ਹਾਂ ਪਕਾ ਲਵਾਂਗੇ, ਤੇ ਉਹ ਪਾਸਾ ਵੀ ਚੰਗੀ ਤਰ੍ਹਾਂ ਸਾਡਾ ਪੱਕ ਜਾਏਗਾ। ਤੁਸੀਂ ਦੇਖ ਸਕਦੇ ਹੋ ਕਿ ਸਾਡਾ ਉੱਤਪਮ ਬਿਲਕੁਲ ਰੈਡੀ ਹੋ ਗਿਆ ਹੈ ਥੱਲੋਂ, ਤੇ ਥੋੜਾ ਜਿਹਾ ਬਸ ਪੱਕਣ, ਜਦੋਂ ਵੀ ਪੱਕ ਜਾਏਗਾ ਤੇ ਆਪਾਂ ਇਸ ਨੂੰ ਆਪਣੀ ਪਲੇਟ ਦੇ ਵਿੱਚ ਕੱਢ ਲਵਾਂਗੇ। ਦੇਖੋ ਸਾਡਾ ਉੱਤਪਮ ਬਿਲਕੁਲ ਰੈਡੀ ਹੈ। ਇਸ ਨੂੰ ਆਪਣੀ ਚਟਨੀ ਨਾਲ ਜਾਂ ਸਾਂਬਰ ਨਾਲ, ਜਿਹੜੀ ਵੀਡੀਓ ਮੈਂ ਲਾਸਟ ਟਾਈਮ ਸ਼ੇਅਰ ਕੀਤੀ ਸੀ, ਉਹਦੇ ਨਾਲ ਤੁਸੀਂ ਪਰੋਸ ਸਕਦੇ ਹੋ। ਹੁਣ ਆਪਾਂ ਬਣਾਵਾਂਗੇ ਇਡਲੀਜ਼ ਵਾਸਤੇ ਵੀ ਅਸੀਂ ਸੇਮ ਸਟੀਮਰ ਲੈ ਲਿਆ ਹੈ, ਨਾਲ ਹੀ ਮੋਲਡ ਲਏ ਨੇ ਇਡਲੀ ਮੋਲਡਸ, ਤੇ ਉਸ ਨੂੰ ਮੈਂ ਗਰੀਸ ਕਰ ਲਿਆ ਥੋੜਾ ਆਇਲ ਦੇ ਨਾਲ। ਤੇ ਥਿਕ ਬੈਟਰ ਜੋ ਹੈ ਇਡਲੀ ਵਾਲਾ ਜਾਂ ਡੋਸੇ ਵਾਲਾ, ਉਹ ਅਸੀਂ ਪਾਉਣਾ ਸ਼ੁਰੂ ਕਰਦੇ ਹਾਂ। ਤੇ ਇਸ ਨੂੰ ਅਸੀਂ 15 ਮਿੰਟ ਵਾਸਤੇ ਇਹਨਾਂ ਨੂੰ ਸਟੀਮ ਕਰਾਂਗੇ। 15 ਮਿੰਟ ਬਾਅਦ ਸਾਡੀਆਂ ਜੋ ਇਡਲੀਜ਼ ਨੇ ਉਹ ਬਿਲਕੁਲ ਸਟੀਮ ਹੋ ਕੇ ਤਿਆਰ ਹੋ ਗਈਆਂ ਨੇ, ਪਰ ਇਹਨਾਂ ਨੂੰ ਅਸੀਂ ਕੱਢਣ ਤੋਂ ਪਹਿਲਾਂ ਠੰਡਾ ਕਰਾਂਗੇ ਮੋਲਡ ਨੂੰ, ਫਿਰ ਕੱਢਾਂਗੇ। ਤੁਸੀਂ ਇਹ ਦੇਖ ਸਕਦੇ ਹੋ ਕਿੰਨੇ ਆਰਾਮ ਨਾਲ ਬਾਹਰ ਨਿਕਲ ਰਹੀਆਂ, ਪਰ ਜ਼ਰੂਰ ਠੰਡਾ ਕਰ ਲਿਓ ਇਹਨੂੰ ਕੱਢਣ ਤੋਂ ਪਹਿਲਾਂ, ਨਹੀਂ ਤਾਂ ਥੱਲੇ ਚਿਪਕ ਜਾਂਦੀਆਂ ਨੇ। ਉੱਤਪਮ ਐਂਡ ਇਡਲੀ, ਸਾਂਬਰ ਐਂਡ ਚਟਨੀ ਦੇ ਨਾਲ ਇੰਜੋਏ ਕਰੋ। ਥੈਂਕ ਯੂ ਸੋ ਮਚ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਮੇਰੇ ਚੈਨਲ, ਮੇਰੀ ਵੀਡੀਓਜ਼ ਨੂੰ ਬਹੁਤ ਸਾਰਾ ਪਿਆਰ ਦੇ ਰਹੇ ਹੋ। ਜੇ ਤੁਹਾਨੂੰ ਮੇਰੀਆਂ ਵੀਡੀਓਜ਼, ਮੇਰੀਆਂ ਰੈਸਿਪੀਜ਼ ਪਸੰਦ ਆਉਂਦੀਆਂ ਨੇ, ਪਲੀਜ਼ ਤੁਸੀਂ ਮੇਰਾ ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਥੈਂਕ ਯੂ।